ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ। ਤੇ ਮੈਂ ਗੁਰਦਾਸ ਤੇ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਾਂ ਜਿਹੜਾ ਕੈਨੇਡਾ 'ਚ ਬੁਰਾ ਹਾਲ ਹੋਇਆ। ਸਨੋ ਬਹੁਤ ਜ਼ਿਆਦਾ ਪਈ ਹੈ, ਚੈੱਕ ਤੇ ਸਨੋ ਪੈ ਗਈ ਆ 3-3 ਫੁੱਟ। ਚੈੱਕ ਕਰੋ, ਆਹ ਸਾਡੀ ਗਲੀ ਹੈ ਜਿੱਥੇ ਗੱਡੀਆਂ ਆਲਮੋਸਟ ਲੁੱਕ ਗਈਆਂ ਆ। ਸਨੋ ਹੀ ਸਨੋ ਹੋਈ ਪਈ ਆ। ਚੈੱਕ ਕਰੋ ਕਿਰਾ, ਗਲੀ ਬਣ ਗਈ ਹੈ ਜਿਵੇਂ ਕੇਵ ਹੁੰਦੀ ਆ, ਗੁਫਾ ਬਣ ਗਈ ਗਲੀ। ਚੈੱਕ ਕਰੋ ਕਿਰਾ, ਸਾਰੇ ਪਾਸੇ ਬਰਫ ਹੀ ਬਰਫ ਦਿਖਦੀ ਹੈ। ਸਾਰੇ ਲੋਕ ਘਰਾਂ 'ਚ ਬੜੇ ਬੈਠੇ ਆ। ਦੇਖੋ ਕਿਰਾ, ਚੈੱਕ ਕਰੋ ਦੂਰ ਤੱਕ ਆਹੀ ਮਾਹੌਲ ਆ।